ਅੱਜ ਅਸੀਂ ਅਨਬਾਕਸ ਕਰਾਂਗੇ Amazon ਤੋਂ ਮੰਗਵਾਈ ਪੋਲੋ ਟੀ-ਸ਼ਰਟ, ਜੋ ਕਿ ਪਹਿਲਾਂ ਵੀ ਆਈ ਸੀ ਪਰ ਡਿਲੀਵਰੀ ਵਾਲਾ ਐਂਡ ਮੌਕੇ ਤੇ ਦਗਾ ਕਮਾ ਗਿਆ। 8 ਵਜੇ ਰਾਤ ਨੂੰ ਉਦੋਂ ਤਾਂ ਬੰਦਾ ਉਹੀ ਰੋਟੀ ਪਾਣੀ ਖਾ ਕੇ ਟੀਵੀ ਵੇਖ ਰਿਹਾ ਹੁੰਦਾ, ਇਸੇ ਚੱਕਰ 'ਚ ਉਹਦੀ ਕਾਲ ਮਿਸ ਹੋ ਗਈ ਤੇ ਫਿਰ ਉਹਨੇ ਆਪਣੇ ਵੱਲੋਂ ਹੀ ਆਰਡਰ ਰਿਜੈਕਟ 'ਚ ਪਾਤਾ। ਬਾਅਦ 'ਚ ਮੈਂ ਉਹਨੂੰ ਕਾਲ ਲਾਉਣ ਦਾ ਟਰਾਈ ਕੀਤਾ ਤਾਂ ਉਹਦਾ ਨੰਬਰ ਵੀ ਰੋਂਗ ਆ। ਉਹਨੇ ਵੀ ਸੋਚਿਆ ਹੋਣਾ ਹੈ ਇਹਦੀ ਇੱਕ ਸ਼ਰਟ ਦੇ ਬਦਲੇ ਆਪਣੀ ਨਾਲ ਸ਼ਰਟ ਪੜਵਾ ਲਾਂ। ਕਹਿੰਦਾ ਚੱਲ ਵੀ ਚੱਲ ਸੇਵਕਾ ਇੱਥੇ ਦਾ ਕੰਮ ਖਤਰੇ ਵਾਲਾ ਹੀ ਆ ਵੇਖੀ ਵੀਰ ਮਾੜਾ। ਚਲੋ ਆਰਡਰ ਅਖੀਰ ਹੁਣ ਆਪਣੇ ਕੋਲ ਪਹੁੰਚ ਚੁੱਕਾ ਹੈ, ਕਰਦੇ ਹਾਂ ਫਿਰ ਇਹਦੀ ਅਨਬਾਕਸਿੰਗ। ਤੇ ਕੱਪੜਾ ਹੈ ਪਿਓਰ ਕਾਟਨ ਅਤੇ Amazon ਤੇ ਦੋ ਰੰਗ ਹੋਰ ਅਵੇਲੇਬਲ ਸੀ, ਬਲੈਕ ਅਤੇ ਵਾਈਟ। ਹੁਣ ਤੁਸੀਂ ਫਿਟਿੰਗ ਚੈੱਕ ਕਰੋ ਇਸ ਦੀ। ਵੀਡੀਓ ਨੂੰ ਇੱਥੋਂ ਤੱਕ ਦੇਖਣ ਦੇ ਲਈ ਧੰਨਵਾਦ। ਬਾਕੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਹੋਰ ਇਦਾਂ ਦੀ ਵੀਡੀਓ ਲਈ ਸਬਸਕ੍ਰਾਈਬ।